जेकर कोई तुहाडे नाल दिल तो जुड़ेगा तां उह तुहानू तुहाडियां सारियां कमियां नाल कबूल करेगा। तुसी किसे दा लगातार चंगा करदे रहो तां अक्सर वह इंसान तुहानू बेवकूफ समझन लग जांदा है। कोई जाना चाहुंदा है तां जान दिओ, हुण जबरदस्ती तां रिश्ते निभा नहीं सकदे ना। जरूरी नहीं कि कुछ तोड़न दे लई पत्थर ही मारिया जावे, अंदाज बदल के बोलन नाल भी बहुत कुछ टुट जाता है। जेकर इस दुनिया विच खुश रहना है तो एक गल याद रखियो कि तुहाडे रोण नाल इत्थे किसी नूं कोई फर्क नहीं पैण वाला। इत्थे हर शख्स इहो जे शख्स नूं लभ रहा है जो बिना कहे सब कुछ समझ लवे। कहिंदे ने कि रिश्ते विच सॉरी ते थैंक्स नहीं कहना चाहिदा, पर अज दा सच तां इही है कि ये दो शब्द पता नहीं किन्ने रिश्तियां नूं टुट्टण तों बचा सकदे ने। अपना प्यार उस दे लई संभाल के रखो जिसनूं उस दी कदर होवे। कई वार एक मुकम्मल जिंदगी खराब हो जाती है किसी दे अधूरे इश्क विच। तुहाडे लई सब तो वड्डी जित उस वेले होवेगी जदों तुसी उसनू खामोशी नाल माफ़ कर दिता जिसने तुहानू सब तो ज़्यादा तकलीफ दिती होवे। दुख इंसान दा सब तो चंगा दोस्त है, जदों तक नाल रहिंदा है बहुत सबक सिखाउंदा है, ते जदों छड्ड के जांदा है तां सुख दे के जांदा है। मेरे लहजे विच बस जी हजूर नहीं सी, इस तों इलावा मेरा कोई कसूर नहीं सी। कुछ दर्द अजिहे हुंदे ने जो असी अंदर ही अंदर सह तां सकदे हां पर किसी नूं कह नहीं सकते। मजबूत रिश्ते ही मजबूर होके टुटदे ने, कच्चे रिश्ते तां चली जांदे ने हाणदिआं नाल। इश्क दी एक वक्री गल है कि इश्क करन वाले हसदे सारे नाल ने पर रोंदे इकले ने। डर लगता है उन्हां लोकां तों जिन्हां दे दिल विच वी दिमाग हुंदा है, मतलब खत्म होण दी देर है जनाब। मैं हर इंसान नूं रंग बदलदे देखिआ है। मेरे दिल ने कदे भी किसी का बुरा नहीं चाहिया, ये गल अलग है कि मैनू साबित करना नहीं आया। देर नाल बोलिया गया सच कदे कदे झूठ दे बराबर ही हो जाता है। कुछ लोग जदों कुछ कह नहीं पाते तो बस रो लेंदे ने। जदों रिश्ता नवा हुंदा है तां लोग गल करन दा बहाना लभदे ने, ते जदों उही रिश्ता पुराना हो जावे तां लोग दूर होण दा बहाना लभण लग जांदे ने। जो अज तुहाडा है जरूरी नहीं कि कल भी तुहाडे कोल ही रहे, इसलिए जो अज तुहाडे कोल है उस दी कदर करना सिखो। पहलां वादे, फिर बंदशां, फिर धोखा ते फिर नफरत, कुछ इस तरह का हो गया है अजकल का प्यार। कुछ लोग अपनी आकड़ की वजह नाल पता नहीं किन्ने रिश्ते गुआ देंदे ने। निभाउण वाला तुहाडियां हज़ार गलतियां भी माफ़ कर देवेगा, ते छड्ड के जाण वाला तुहाडी एक छोटी जी गलती ते भी तुहानू छड्ड के चले जावेगा। गलत फहमी का एक पल इन्ना जहरीला हुंदा है कि वह प्यार भरे सौ पलों नूं भी एक पल विच भुला दिंदा है। कदे कदे बहुत कुछ कहन नूं दिल करदा है पर इत्थे सुन वाला कौन है। भरोसा ते प्यार बहुत महंगे तोहफे ने, इसलिए सस्ते लोकां तों इन्हां दी उम्मीद कदे ना रखियो। चंगा समां चंगियां यादां लैके आउंदा है,
ਅਤੇ ਬੁਰਾ ਸਮਾਂ ਚੰਗੇ ਸਬਕ ਦੇ ਕੇ ਜਾਂਦਾ ਹੈ। ਇਨਸਾਨ ਦੇ ਚਿਹਰੇ 'ਤੇ ਕਦੇ ਨਾ ਜਾਇਓ, ਕਿਉਂਕਿ ਚਿਹਰੇ ਤੋਂ ਵੱਡਾ ਨਕਾਬ ਕੋਈ ਨਹੀਂ ਹੁੰਦਾ। ਜੋ ਤੁਹਾਡੇ ਨਾਲ ਦਿਲ ਤੋਂ ਗੱਲ ਕਰਦਾ ਹੋਵੇ, ਉਸਨੂੰ ਕਦੇ ਵੀ ਦਿਮਾਗ ਤੋਂ ਜਵਾਬ ਦੇਣ ਦੀ ਗਲਤੀ ਨਾ ਕਰਿਓ। ਇੱਕ ਝੂਠਾ ਅਤੇ ਧੋਖੇਬਾਜ਼ ਇਨਸਾਨ ਇੱਕ ਇਮਾਨਦਾਰ ਅਤੇ ਸੱਚੇ ਇਨਸਾਨ ਦਾ ਸਾਥ ਕਦੇ ਵੀ ਨਹੀਂ ਨਿਭਾ ਸਕਦਾ। ਪੂਰੀ ਤਰ੍ਹਾਂ ਕਾਬਲ ਅਤੇ ਪੂਰਾ ਕੋਈ ਵੀ ਨਹੀਂ ਹੈ। ਹਰ ਸ਼ਖਸ ਕਿਤੇ ਨਾ ਕਿਤੇ ਕਿਸੇ ਜਗ੍ਹਾ ਥੋੜ੍ਹਾ ਅਧੂਰਾ ਜ਼ਰੂਰ ਹੁੰਦਾ ਹੈ। ਪੁਰਾਣੇ ਲੋਕ ਭਾਵੁਕ ਸੀ ਤਾਂ ਰਿਸ਼ਤਿਆਂ ਨੂੰ ਸੰਭਾਲਦੇ ਸੀ, ਫਿਰ ਲੋਕ ਪ੍ਰੈਕਟੀਕਲ ਹੋ ਗਏ ਤਾਂ ਰਿਸ਼ਤਿਆਂ ਦਾ ਫਾਇਦਾ ਉਠਾਉਣ ਲੱਗ ਗਏ, ਅਤੇ ਹੁਣ ਲੋਕ ਪ੍ਰੋਫੈਸ਼ਨਲ ਹੋ ਗਏ ਨੇ। ਜੇਕਰ ਫਾਇਦਾ ਹੈ ਤਾਂ ਹੀ ਰਿਸ਼ਤਾ ਬਣਾਉਂਦੇ ਨੇ। ਗੁਜ਼ਰੇ ਵਕਤ ਦਾ ਹਿਸਾਬ ਰੱਖਣਾ ਛੱਡ ਦਿਓ। ਜੋ ਤੁਹਾਡਾ ਨਹੀਂ ਸੀ ਉਸਨੂੰ ਆਪਣੇ ਕੋਲ ਰੱਖਣਾ ਛੱਡ ਦਿਓ। ਹਰ ਸ਼ਖਸ ਉਦਾਂ ਦਾ ਨਹੀਂ ਜਿਵੇਂ ਦੇ ਤੁਸੀਂ ਹੋ, ਤਾਂ ਦੂਸਰਿਆਂ ਤੋਂ ਉਹੀ ਉਮੀਦ ਕਦੇ ਨਾ ਰੱਖੋ ਜੋ ਤੁਸੀਂ ਉਹਨਾਂ ਦੇ ਲਈ ਕੀਤਾ ਹੋਵੇ। ਖੁਸ਼ ਰਹਿਣ ਦਾ ਇੱਕ ਹੋਰ ਤਰੀਕਾ ਹੈ, ਜਿੱਥੇ ਲੱਗੇ ਕਿ ਤੁਹਾਡੀ ਕੋਈ ਕਦਰ ਹੀ ਨਹੀਂ ਹੈ, ਤਾਂ ਖਾਮੋਸ਼ੀ ਨਾਲ ਖੁਦ ਨੂੰ ਉੱਥੋਂ ਅਲੱਗ ਕਰ ਲਵੋ। ਉਹੀ ਇਨਸਾਨ ਤੁਹਾਡਾ ਸੱਚਾ ਸਾਥੀ ਬਣ ਸਕਦਾ ਹੈ ਜੋ ਤੁਹਾਡੇ ਬੁਰੇ ਵਕਤ ਵਿੱਚ ਤੁਹਾਡਾ ਹੱਥ ਫੜ ਕੇ ਖੜਾ ਹੋਵੇ। ਜ਼ਰੂਰੀ ਨਹੀਂ ਕਿ ਤੁਹਾਡੀ ਜ਼ਿੰਦਗੀ ਵਿੱਚ ਹਰ ਤੂਫਾਨ ਝੱਖੜ ਹੀ ਲੈ ਕੇ ਆਵੇ। ਕੁਝ ਤੂਫਾਨ ਇਹੋ ਜਿਹੇ ਵੀ ਹੁੰਦੇ ਨੇ ਜੋ ਤੁਹਾਡਾ ਰਸਤਾ ਹੀ ਸਾਫ਼ ਕਰ ਜਾਂਦੇ ਨੇ। ਸਿਰਫ ਸ਼ਬਦਾਂ ਨਾਲ ਨਾ ਕਰਿਓ ਕਿਸੇ ਦੇ ਵਜੂਦ ਦੀ ਪਹਿਚਾਣ। ਹਰ ਕੋਈ ਉਹਨਾਂ ਕਹਿ ਨਹੀਂ ਪਾਉਂਦਾ ਜਿੰਨਾ ਉਹ ਸਮਝਦਾ ਅਤੇ ਮਹਿਸੂਸ ਕਰਦਾ ਹੈ। ਜੋ ਸਮੇਂ 'ਤੇ ਨਾ ਮਿਲੇ, ਉਹ ਬਾਅਦ ਵਿੱਚ ਮਿਲੇ ਜਾਂ ਨਾ ਮਿਲੇ, ਕੋਈ ਫਰਕ ਨਹੀਂ ਪੈਂਦਾ। ਤੁਸੀਂ ਕਦੇ ਵੀ ਕਿਸੇ ਨਾਲ ਜ਼ਬਰਦਸਤੀ ਨਹੀਂ ਕਰ ਸਕਦੇ ਕਿ ਉਹ ਤੁਹਾਨੂੰ ਪਿਆਰ ਕਰੇ ਜਾਂ ਤੁਹਾਨੂੰ ਚਾਹਵੇ, ਪਰ ਉਹਨਾਂ ਤੋਂ ਦੂਰ ਜਾ ਕੇ ਤੁਸੀਂ ਉਹਨਾਂ ਨੂੰ ਇਹ ਅਹਿਸਾਸ ਜ਼ਰੂਰ ਕਰਾ ਸਕਦੇ ਹੋ ਕਿ ਉਹਨਾਂ ਨੇ ਕੀ ਗਵਾਇਆ ਹੈ। ਜੋ ਇਨਸਾਨ ਤੁਹਾਨੂੰ ਸੱਚਾ ਪਿਆਰ ਕਰੇਗਾ, ਉਸ ਦੇ ਨਾਲ ਖੁਸ਼ ਰਹਿਣ ਦੇ ਲਈ ਤੁਹਾਨੂੰ ਬਹੁਤੀ ਮਿਹਨਤ ਨਹੀਂ ਕਰਨੀ ਪਵੇਗੀ, ਬਸ ਤੁਸੀਂ ਖੁਸ਼ ਰਹੋਗੇ। ਜੀਵਨ ਦੇ ਚੰਗੇ ਦਿਨਾਂ ਵਿੱਚ ਉਹਨਾਂ ਲੋਕਾਂ ਨੂੰ ਕਦੇ ਨਾ ਭੁੱਲਿਓ ਜੋ ਤੁਹਾਡੇ ਬੁਰੇ ਸਮੇਂ ਵਿੱਚ ਤੁਹਾਡੇ ਨਾਲ ਸੀ। ਹਾਸੇ ਦੇ ਪਿੱਛੇ ਦਾ ਦਰਦ, ਗੁੱਸੇ ਦੇ ਪਿੱਛੇ ਦਾ ਪਿਆਰ ਅਤੇ ਚੁੱਪ ਰਹਿਣ ਦੀ ਵਜ੍ਹਾ ਨੂੰ ਕੋਈ ਕੋਈ ਹੀ ਸਮਝ ਪਾਉਂਦਾ ਹੈ। ਆਪਣਾ ਕਸੂਰ ਦੂਸਰਿਆਂ ਦੇ ਸਿਰ ਲਗਾ ਕੇ ਕੁਝ ਲੋਕ ਸਮਝਦੇ ਨੇ ਕਿ ਹਕੀਕਤ ਬਦਲ ਗਈ। ਜਿਸ ਦਿਲ ਵਿੱਚ ਵਹਿਮ, ਦਿਮਾਗ ਵਿੱਚ ਜ਼ਿੱਦ ਅਤੇ ਗੱਲਾਂ ਵਿੱਚ ਮੁਕਾਬਲਾ ਆ ਜਾਵੇ, ਤਾਂ ਸਮਝ ਲਿਓ ਕਿ ਰਿਸ਼ਤਿਆਂ ਦੀ ਹਾਰ ਪੱਕੀ ਹੈ। ਜ਼ਿੰਦਗੀ ਨੇ ਮੈਨੂੰ ਇੱਕ ਚੀਜ਼ ਸਿਖਾ ਦਿੱਤੀ, ਆਪਣੇ ਆਪ ਵਿੱਚ ਖੁਸ਼ ਰਹਿਣਾ ਸਿੱਖੋ ਅਤੇ ਕਦੇ ਵੀ ਕਿਸੇ ਤੋਂ ਉਮੀਦ ਨਾ ਰੱਖੋ। ਪਿਆਰ ਤਾਂ ਜੂਏ ਦੀ ਖੇਡ ਦੀ ਤਰ੍ਹਾਂ ਹੈ, ਜਿਸ ਦੇ ਜਜ਼ਬਾਤ ਸੱਚੇ ਨੇ ਉਸ ਦੀ ਹਾਰ ਪੱਕੀ ਹੈ। ਆਪਣੇ ਆਪ ਨੂੰ ਕਿਸੇ ਲਈ ਇੰਨਾ ਵੀ ਸਮਰਪਿਤ ਨਾ ਕਰੋ ਕਿ ਇੱਕ ਦਿਨ ਤੁਸੀਂ ਹੀ ਗੁੰਮ ਹੋ ਜਾਵੋ। ਗੁਆ ਕੇ ਕੀਮਤ ਪਤਾ ਚੱਲਦੀ ਹੈ ਕਿਸੇ ਦੀ, ਕੋਈ ਕੋਲ ਹੋਵੇ ਜੇਕਰ ਤਾਂ ਅਹਿਸਾਸ ਵੀ ਨਹੀਂ ਹੁੰਦਾ। ਬਦਲ ਜਾਂਦੇ ਨੇ ਉਹ ਲੋਕ ਵਕਤ ਦੀ ਤਰ੍ਹਾਂ, ਜਿਨ੍ਹਾਂ ਨੂੰ ਹੱਦ ਤੋਂ ਜ਼ਿਆਦਾ ਵਕਤ ਦੇ ਦਿੱਤਾ ਹੋਵੇ। ਪਹਿਲੀ ਮੁਹੱਬਤ ਅਕਸਰ ਇੱਕ ਗੱਲ ਸਿਖਾ ਕੇ ਜਾਂਦੀ ਹੈ ਕਿ ਦੂਸਰੀ ਜਦੋਂ ਵੀ ਕਰਨਾ ਤਾਂ ਹੱਦ ਵਿੱਚ ਰਹਿ ਕੇ ਕਰਨਾ। ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਜੀਓ ਕਿ ਰੱਬ ਨੂੰ ਪਸੰਦ ਆ ਜਾਓ। ਦੁਨੀਆ ਵਾਲਿਆਂ ਦੀ ਪਸੰਦ ਤਾਂ ਰੋਜ਼ ਬਦਲਦੀ ਹੈ। ਸੋ ਹਮੇਸ਼ਾ ਯਾਦ ਰੱਖੋ
ਜੇਕਰ ਤੁਸੀਂ ਕੁਝ ਚੰਗਾ ਸੁਣ ਰਹੇ ਹੋ ਤਾਂ ਤੁਸੀਂ ਪੰਜਾਬੀ ਅਲਫਾਜ਼ ਸੁਣ ਰਹੇ ਹੋ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।